ਵੇ ਕਿਹੜਾ ਹੈ ਮੇਰੀਆਂ ਆਂਦਰਾਂ ਨਾਲ ਮੰਜੀ ਹੁੰਦਾ, ਮੇਰਾ ਦਿਲ ਦਾਵਣ ਵਾਲੇ ਪਾਸੇ ਰੱਖੀ ਅਤੇ ਅੱਖਾਂ ਸਰਾਣੇ ਬੰਨੇ, ਮੈਂ ਸਰਾਣੇ 'ਤੇ ਫੁੱਲ ਕੱਢਣੇ ਨੇ। ਧਰਤੀ ਦੀ ਧੌਣ ਨੀਵੀਂ ਹੋਵੇ ਅਤੇ ਉਹਦੇ ਉੱਤੇ ਅਸਮਾਨ ਨਹੀਂ ਚੁਕਾ ਦੇਈਦਾ, ਬਾਬਾ ਕੋਈ ਕੀੜਾ ਕੱਢ। ਕਰੂੰਡੀਆ ਹੋਵੇ ਤਾਂ ਮੈਨੂੰ ਲੜਾ ਦੇਈਂ, ਮੇਰਾ ਹੀ ਹੈ ਨਾ, ਤੂੰ ਆਪੇ ਹੀ ਤਾਂ ਆਖਿਆ ਸੀ ਜੇ ਅਸੀਂ ਧੀਆਂ ਨੂੰ ਦਾਜ 'ਚ ਕੀੜੇ ਦਿੰਦੇ ਹਾਂ ਫਿਰ ਦੇ ਦੇ। ਬਾਬਾ ਧੀਆਂ ਪੁੱਤਰ ਇੱਕੋ ਜਿਹੜੇ ਕਿਉਂ ਨਹੀਂ ਹੁੰਦੇ? ਜੇ ਧੀ ਵੱਡੀ ਹੋਵੇ ਤਾਂ ਤੁਸੀਂ ਟੁੱਕ ਟੁੱਕ ਕੇ ਪੁੱਤਰ ਜਿਹੜੀ ਕਰ ਲੈਂਦੇ ਹੋ, ਜੇ ਪੁੱਤਰ ਵੱਡਾ ਹੋਵੇ ਤਾਂ ਧੀ ਫਿਰ ਪਾਉਣੀ, ਫਿਰ ਅੱਧੀ, ਫਿਰ ਖੰਨੀ। ਬਾਬਾ ਵੇ ਸੂਲੀ 'ਤੇ ਸੱਪ ਚੜਿਆ, ਹਨੇਰੀ ਆਉਣੀ ਹੈ, ਇੱਲਾਂ ਨੂੰ ਘਬਰਾ ਪੈਂਦਾ, ਧੀਆਂ ਮਰ ਜਾਣੀਆਂ ਨੂੰ ਘਬਰਾ ਪੈਂਦਾ। ਜੀਬਾਂ ਦੀ ਝਾਲਰ ਵਾਲਾ ਫਰਾਕ ਪਾ ਕੇ ਮੈਂ ਕੰਧ ਟੱਪੀ, ਮੈਨੂੰ ਫਿਰ ਵੀ ਬੋਲਣਾ ਨਾ ਆਇਆ। ਬਾਬਾ ਵੇ ਬਾਬਾ ਧਰਤੀ ਦੀ ਧੌਣ 'ਤੇ ਸੱਪ ਚੜਿਆ, ਡੱਬ ਖੜੱਬਾ, ਵੀਰਾਂ ਦੀਆਂ ਧੌਣਾਂ 'ਤੇ ਸੱਪ ਚੜਿਆ, ਅਸੀਂ ਅੱਧੀਆਂ ਭਲੀਆਂ, ਅਸੀਂ ਪਾਉਣੀਆਂ ਚੰਗੀਆਂ, ਸਾਡੀ ਢੇਰੀ 'ਤੇ ਪੀਲੂ ਪੱਕੀਆਂ ਅਤੇ ਵਿਕਦੀਆਂ ਵਿਕਦੀਆਂ ਬਜ਼ਾਰੇ ਆ ਗਈਆਂ, ਚਵਾਨੀਆਂ ਚੱਬ ਚੱਬ ਕੇ ਸਾਡੇ ਦੰਦ ਟੁੱਟੇ, ਅਸਾਂ ਕਿਹੜੇ ਦੁੱਧ ਨੂੰ ਰੋਵੀਏ, ਡਿੰਗੀਆਂ ਚਵਾਨੀਆਂ ਦਾ ਭਲਾ ਕੌਣ ਭਾਨ ਦਿੰਦਾ ਹੀ। ਇਹ ਕੌਣ ਹੈ ਮੇਰੇ ਭੱਜੇ ਹੋਏ ਪਾਸੇ ਭੰਨਣ ਵਾਲਾ, ਮੈਂ ਮੇਰੀਆਂ ਅੱਖਾਂ ਸਰਾਣੇ ਬੰਨੇ ਰੱਖੀ, ਮੈਂ ਸਰਾਣੇ 'ਤੇ ਫੁੱਲ ਕੱਢਣੇ ਨੇ। ਸੁਚੱਜਿਆਂ ਦੀਆਂ ਪੋਰਾਂ ਵਿੰਨੀਆਂ ਇਸ ਜਹਾਨ ਨੇ, ਰੰਗਿਆ ਵੇ ਹੱਥ ਧੋ ਲੈਂਦੇ, ਇੱਕ ਵਾਰਾ ਮੈਂ ਹੋਰ ਆਪਣੇ ਪਿੰਡੇ ਨਾਲੋਂ ਟੁੱਕ ਲਵਾਂ, ਤੈਨੂੰ ਪਤਾ ਨਹੀਂ ਅੱਜ ਮੈਂ ਜਮਾਤ 'ਤੇ ਚੜ੍ਹੀ ਹਾਂ, ਅਤੇ ਨਾਲੇ ਸਾਡੀ ਚਿੱਤਰੀ ਨੇ ਬੱਚਾ ਵੀ ਦਿੱਤਾ, ਤੂੰ ਕਹਿੰਦਾ ਹੁਣ ਅਸੀਂ ਇੱਥੋਂ ਟੁੱਟ ਜਾਣਾ, ਨਹੀਂ ਤਾਂ ਟਾਹਲੀਆਂ ਦਾ ਬੂਰ ਝੜਨ ਲੱਗ ਪਏਗਾ ਅਤੇ ਰਾਹ ਡੱਕੇ ਜਾਣਗੇ। ਪਰ ਸੱਪਾਂ ਨੂੰ ਤਾਂ ਧਰਤੀ ਵੀ ਰਾਹ ਦੇ ਦਿੰਦੀ ਹੈ, ਅਸਾਂ ਲੰਘ ਜਾਣਾ ਇਸ ਧਰਤੀ ਹੇਠ ਸਮਾਏ ਕੇ। ਹੈ ਬਾਬਾ ਮੇਰੇ ਬੱਚੇ ਮੈਨੂੰ ਮੋੜ ਦੇਗਾ ਨਾ, ਆਉਂਦੇ ਵਰੇ ਇਹਨਾਂ ਨੂੰ ਮੋਤੀ ਦਾਣਾ ਨਿਕਲਣਾ ਅਤੇ ਤੂੰ ਆਖਣਾ ਟਿੱਡੀ ਦਲ ਦੋਤਰਵਾਨ ਦੋਤਰਵਾਨ ਬੇਈਮਾਨ। ਸਾਡੇ ਕੱਢੇ ਹੋਏ ਸਰਾਣੇ ਲੈ ਗਏ ਅਤੇ ਨਾਲੇ ਖੇਸ ਵੀ ਅਤੇ ਬੁੱਕਲਾਂ ਵੀ ਅਤੇ ਮੌਸਮ ਵੀ। ਆਉਂਦੇ ਵਰੇ ਨੂੰ ਤਾਪ ਚੜ੍ਹੇ ਅਤੇ ਜਾਂਦੇ ਨੂੰ ਕੋੜ ਪਵੇ, ਮੇਰਾ ਅੱਜ ਮੇਰੀ ਤਲੀ 'ਤੇ ਧਰ ਦੇ ਬਾਬਾ, ਮੇਰਾ ਸੱਚ ਮੇਰੀ ਤਲੀ 'ਤੇ ਧਰ ਦੇ ਬਾਬਾ। ਅੱਧੀ ਰਾਤੀ ਫਿਰ ਤੂੰ ਮਾਂ ਨੂੰ ਆਖਣਾ ਦਾਜ ਵਾਲੇ ਅੰਦਰ ਸਹੁੰ ਜੇ ਧੀ ਵਿਆਹਣੀ ਉੱਤੇ ਅਤੇ ਆਪੋ ਮੇਰੀ ਬੁੱਕਲੇ ਆਵੜਨਾ, ਅਤੇ ਮੈਂ ਅੱਧੀ ਰਾਤ ਨਹੀਂ ਹੋਣ ਦੇਣੀ, ਅੱਜ ਮੇਰੀ ਧੌਣ 'ਤੇ ਸੱਪ ਚੜਿਆ।